अस्सलामुअलैकुम अफदार अहमद अफदार अहमद तुछा गल कर रहे हैं। हाँ जी की हाल है? ठीक ठाक हो? उम्मीद करना सारे ठीक होंगे, बहुत सारी खैर खरीत है। हाँ जी आज मैं इस टाइम इतने अलीपुर चट्ठा दे आया वा। हाँ जी तो इस टाइम मंदूर स्याल हॉस्पिटल खलोते हैं, अंदर दवाई शवाई लैन गए ने, मैं बहर इस टाइम खलोते हाँ रोड के उत्ते। हाँ जी इस टाइम देखो मंजूर स्याल हॉस्पिटल है, ये सामने मैं बिल्कुल खलोते हैं, नाल डॉक्टर सुलेमान अब्दुल्ला डार दा। हाँ जी हॉस्पिटल है, लेडी सर्जन डॉक्टर हफसा हरहीम एम बी बी एस ने ऐ नाल अगे कादराबाद की तरफ रोड जा रहा है, ए नाल अंदर शहर की तरफ जा रहा है। प्राइवेट हॉस्पिटल सारे इस टाइम इतने ही ने। हाँ जी इस टाइम मैं देखो स्याल हॉस्पिटल के सामने खड़े हाँ वा, बहुत ही जबरदस्त तो बेहतरीन मतलब एम बी बी एस डॉक्टर ने, बहुत ही अच्छे डॉक्टर ने। अलीपुर चट्ठा के अगर कोई बेहतरीन डॉक्टर है ने तो ये ने, इस अलावा चलो असलम कलेर भी साहब भी है ने, लेकिन बहुत ही बेहतरीन अच्छे डॉक्टर ने। हाँ जी अलीपुर चट्ठा के इस टाइम वो अंदर गए ने, नाल मरीज ने मेरे अंदर गए ने, तो मैं इस टाइम बाहर खड़े हाँ। मैं क्या अज का बलोक असी इतें शुरू करने अलीपुर चट्ठा तो, इस तो बाद असी अगे बाजार की तरफ जाना है, जिमें अगे असी बाजार की तरफ जाने वो भी थानू अगे जाके असी बहाने। हाँ जी अलीपुर चट्ठा इस टाइम असी आए हैं मंदूर स्याल हॉस्पिटल के। हाँ जी मेरे नाल बहुत ही क्यूट सारा बेटा बेटा वे बच्चा है। हाँ जी यदि अंदरों दवाई लैके आए हैं। हाँ जी इस टाइम इन मैं चुके है, यदि मामा अंदर ने देखो। हाँ जी अच्छो ठीक है लगे? हाँ जी होए ये बोलता ही नहीं पाया। हाँ जी इस वक्त असं बहर खलोते हैं, इन्होंने मामा नूं अंदर ट्रिप लगी है। इसलान वेखो ओ। हाँ जी इस टाइम बोलता नहीं है, गल्ला चला दे नहीं है करता, इन्हें दवाई शवाई लैग दी है। हाँ जी इस वक्त तुम बहर असं इंतजार जरा कर रहे हैं, है वीडियो बंदी। हाँ जी हूँ हॉस्पिटल तो असं हूँ वापसी तो आ गए, हूँ मैं इस टाइम अपनी गड्डी दे विच बैठे हाँ, तो बिल्कुल बाजार के विच खलोते हाँ। तो वेखो काफ़ी रश है इस टाइम, मैं इतने इंतजार कर रहा उन्होंने तो बाजार के निकलने हाँ। मैनू भी थोड़ी जी भुख भी लगी है, चावल या कुछ समोसे जे वेख के अच्छे जे खाने हाँ, बड़ा दिल पै करता वे। वेखो काफ़ी रश है इस टाइम इतने बाजार दे काफ़ी रश है, नाल सामने शबीर प्लाजा है तो ये काफ़ी इस टाइम रश है। हूँ मैं थले उतर के तो जरा बाजार की तरफ जा रहा वा। हाँ जी बाजार वाल भी जरा फिरदे टुरने हैं, तो नाले दूसरा किरा ना है तुहानू भी नाल सारा बाजार का भी सैर कराने तो विजिट कराने। वेखो काफ़ी इस टाइम इतने रोड के उत्ते रश है, तो मैं सैड तो करके गड्डी खड़ी की थी। ऐ वेखो सामने बहुत ही सफेद रंग का घोड़ा आ रहा है, इन्हों छियां का वेखो उत्ते उन्हें बहुत ही जबरदस्त किस्म की शनील का कपड़ा लाए है, वेखो थोड़े नज़र आ रहा है वाइट रंग का घोड़ा है, बहुत ही प्यारा तो जबरदस्त है। हाँ जी हूँ मैं थले जरा लह के तो जाना वा जी, अगे बाजार ही जाने तो थोड़ा जाके थोड़े नाल उत्थे भी बह के गलबात करने। हाँ जी इस वक्त अभी दुकान पर आए हैं, दार समोसे खा रहे हैं, बहुत ही जबरदस्त लजीज समोसे हैं। बहुत जबरदस्त समोसे ने, बहुत ही मशहूर दुकान है अल करीम दही पलिया एंड समोसा शॉप। हाँ जी अलीपुर चट्ठा के बेच हूँ इस टाइम मैं समोसे खा रहा हाँ जी। बहुत ही जबरदस्त लजीज समोसे ने, बहुत मजा आ रहा। हाँ जी हूँ असं इस टाइम अलीपुर चट्ठा तो वापस आ गए हैं, हूँ आके गड्डी इतने असी खड़ी कर दी है, तो हूँ इतने जरा कोई बच्चे वेखो पिछे बैडमिंटन खेल रहे ने, वेखो पिछे तो मुहाने हैं, नाले असं भी कुछ चार पांच छक्का जड़िया ने मारने हैं, बहुत मजा आता है खेडन का भी, खेडना भी चाहिए। हम वेखो इस टाइम इतने बच्चे पिछे खेल रहे ने,
ਇਹ ਜਨਾਬ ਇਹ ਬੜੇ ਮਸ਼ਹੂਰ ਪਲੇਅਰ ਨੇ ਸਾਡੇ ਪਿੰਡ ਦੇ ਇਹ ਮੇਰਾ ਭਤੀਜਾ ਏ ਜਨਾਬ ਦੱਸਿਆ ਜੇ ਕੀ ਹਾਲ ਜੇ ਠੀਕ ਠਾਕ ਹੋ ਕੀ ਨਾਂ ਹੈ ਤੁਹਾਡਾ ਵਾਹ ਜੀ ਵਾਹ ਨਾ ਯਾਰ ਅਸਲ ਮੇਰੀ ਯਾਦਾਸ਼ਤ ਕਮਜ਼ੋਰ ਹੋ ਗਈ ਹੈ ਜਨਾਬ ਅਬਦੁਲ ਸਲਾਮ ਸਾਹਿਬ ਇਸ ਟਾਈਮ ਖੇਡ ਰਹੇ ਨੇ ਅਤੇ ਅਸੀਂ ਵੀ ਜ਼ਰਾ ਕੁ ਚੰਦ ਮਿੰਟ ਇਹਨਾਂ ਦੇ ਨਾਲ ਖੇਡਦੇ ਹਾਂ ਅਤੇ ਨਾਲੇ ਤੁਸੀਂ ਤੁਹਾਡੇ ਨਾਲ ਅਸੀਂ ਆਪਣੀ ਵੀਡੀਓ ਸ਼ੂਡੀਓ ਬਣਾਉਂਦੇ ਹਾਂ ਜੀ ਹਾਂਜੀ ਇਸ ਵਕਤ ਮੈਂ ਆਪਣੇ ਘਰ ਪਹੁੰਚ ਗਿਆ ਉੱਥੇ ਮਤਲਬ ਖੇਡਿਆ ਨਹੀਂ ਬੈਡਮਿੰਟਨ ਨਹੀਂ ਮੈਂ ਖੇਡਿਆ ਪਿੱਛੋਂ ਬੱਚੀ ਦਾ ਘਰੋਂ ਫੋਨ ਆ ਗਿਆ ਸੀ ਅਤੇ ਬੱਚੀ ਬੁਲਾਉਣ ਆ ਗਈ ਸੀ ਜਿਹਦੀ ਵਜ੍ਹਾ ਤੋਂ ਮੈਂ ਘਰ ਪਹੁੰਚ ਗਿਆ ਹੁਣ ਇਸ ਵਕਤ ਮੈਂ ਆਪਣੇ ਬਗੀਚੇ ਦੇ ਵਿੱਚ ਖਲੋਤੇ ਹਾਂ ਸ਼ਾਮ ਦਾ ਸਮਾਂ ਹੈ ਸ਼ਾਮ ਪੈ ਗਈ ਹੈ ਚਾਰੋਂ ਤਰਫ ਹਨੇਰਾ ਪੈ ਗਿਆ ਵੇਖੋ ਕਾਫੀ ਖੂਬਸੂਰਤ ਬੱਤੀਆਂ ਦਾ ਇਸ ਟਾਈਮ ਚਾਨਣ ਜਲ ਰਹੀਆਂ ਨੇ ਹੁਣ ਮੈਂ ਇਸ ਵਕਤ ਬਗੀਚੇ ਦੇ ਵਿੱਚ ਆਪਣੇ ਦੇ ਵਿੱਚ ਖਲੋਤੇ ਹਾਂ ਵਾਂ ਅਤੇ ਇਨਸ਼ਾਲਾ ਨੈਕਸਟ ਅਗਲਾ ਵਲੋਗ ਜਾਂ ਉਸ ਤੋਂ ਅੱਗੇ ਅਸੀਂ ਵਲੋਗ ਇਨਸ਼ਾਲਾ ਪੂਰਾ ਬਣਾਉਂਦੇ ਉੱਥੇ ਬੈਡਮਿੰਟਨ ਦਾ ਉੱਥੇ ਲੜਕੇ ਖੇਡਦੇ ਨੇ ਰਾਤ ਨੂੰ ਕਿਉਂਕਿ ਮੈਨੂੰ ਇਹ ਗੇਮ ਬਹੁਤ ਹੀ ਪਸੰਦ ਹੈ ਬੈਡਮਿੰਟਨ ਦੀ ਸਭ ਤੋਂ ਜ਼ਿਆਦਾ ਇਹ ਗੇਮ ਮੈਨੂੰ ਪਸੰਦ ਹੈ ਕਿਉਂਕਿ ਮੈਂ ਛੱਟੀ ਕਲਾਸ ਤੋਂ ਲੈ ਕੇ ਦਸਵੀਂ ਕਲਾਸ ਤੱਕ ਗੌਰਮੈਂਟ ਪਾਇਲਟ ਸੈਕੰਡਰੀ ਸਕੂਲ ਦੇ ਵਿੱਚ ਇਹ ਗੇਮ ਖੁਦ ਜਿਹੜਾ ਖੇਡਦਾ ਰਿਹਾ ਵਾਂ ਸਾਡੇ ਪੀ ਟੀ ਸ਼ਾਦੁੱਲਾ ਮਾਂਗਰ ਸਰ ਜਿਹੜੇ ਸਨ ਉਹ ਸਾਡੇ ਮਤਲਬ ਕੋਚ ਸਨ ਜਿਹੜੇ ਸਾਨੂੰ ਵੀ ਖਿਡਾਉਂਦੇ ਸਨ ਬਹੁਤ ਦਿਲਚਸਪੀ ਦੇ ਨਾਲ ਖਿਡਾਉਂਦੇ ਹਾਂ ਅਤੇ ਅਸੀਂ ਬਹੁਤ ਜ਼ਬਰਦਸਤ ਅਸੀਂ ਖੇਡੀਦਾ ਸੀ ਕਿਉਂਕਿ ਸਮਾਰਟ ਜਿਹਾ ਮੇਰਾ ਜਿਸਮ ਹੈ ਜਿਹਦੀ ਵਜ੍ਹਾ ਤੋਂ ਮੈਂ ਜ਼ਿਆਦਾ ਇਹ ਖੇਡਦਾ ਹਾਂ ਬਹੁਤ ਜ਼ਬਰਦਸਤ ਇਹਦੇ ਖੇਡੀਦਾ ਸੀ ਅਤੇ ਇਨਸ਼ਾਲਾ ਮੰਡੀ ਬਹੁਲਦੀਨ ਤੱਕ ਤੋੜ ਬਲਵਾਲ ਸਰਗੋਧੇ ਤੱਕ ਅਸੀਂ ਇਸ ਪਾਇਲਟ ਸੈਕੰਡਰੀ ਸਕੂਲ ਦੀ ਤਰਫੋਂ ਖੇਡ ਕੇ ਆਵੀਦਾ ਕਾਫੀ ਟਰਾਫੀਆਂ ਜਿਹੜੀਆਂ ਨੇ ਮੈਂ ਜਿੱਤ ਕੇ ਇਸ ਟਾਈਮ ਅੰਦਰ ਵੀ ਮੇਰੇ ਕੋਲ ਅੱਜ ਵੀ ਪਈਆਂ ਨੇ ਅਤੇ ਬਹੁਤ ਜ਼ਬਰਦਸਤ ਮਜ਼ਾ ਆਉਂਦਾ ਬਹੁਤ ਹੀ ਇਹ ਗੇਮ ਮੈਨੂੰ ਪਸੰਦ ਹੈ ਅਤੇ ਇਸ ਵਕਤ ਮੈਂ ਘਰ ਪਹੁੰਚ ਗਿਆ ਹੁਣ ਇਸ ਟਾਈਮ ਮੈਂ ਉਹਦੇ ਆਪਣੇ ਕਮਰੇ ਦੀ ਤਰਫ ਜਾਂਦੇ ਹਾਂ ਜੀ ਹੁਣ ਇਸ ਵਕਤ ਮੈਂ ਅੰਦਰ ਦੀ ਤਰਫ ਜਾ ਰਿਹਾ ਆਪਣੇ ਹਾਲ ਦੇ ਵਿੱਚ ਉਹਦੇ ਬੱਚੇ ਚਾਵਲ ਸ਼ਾਵਲ ਪਕਾ ਰਹੇ ਨੇ ਬਹੁਤ ਮਜ਼ਾ ਆ ਰਿਹਾ ਖੁਸ਼ਬੂ ਬੜੀ ਆ ਰਹੀ ਹੈ ਚਾਵਲ ਮੈਨੂੰ ਬਹੁਤ ਹੀ ਪਸੰਦ ਨੇ ਤੜਕੇ ਵਾਲੇ ਚਾਵਲ ਹਾਂਜੀ ਇਸ ਵਕਤ ਹਾਲ ਦੇ ਅੰਦਰ ਮੈਂ ਆ ਗਿਆ ਬੱਤੀਆਂ ਛੱਡੀਆਂ ਕੋਈ ਨਹੀਂ ਬਲੀਆਂ ਲੇਕਿਨ ਇੱਥੋਂ ਬੱਤੀ ਅਸੀਂ ਬਾਲ ਲੈਂਦੇ ਹਾਂ ਇਹ ਦੂਸਰੀ ਬੱਤੀ ਬਾਲ ਲਈ ਹੁਣ ਇਸ ਟਾਈਮ ਇੱਧਰ ਵੀ ਬੱਚੇ ਜਿਹੜੇ ਨੇ ਦੇਖੋ ਐਲ ਸੀ ਡੀ ਵੇਖ ਰਹੀ ਹੈ ਨਾਇਆ ਵੀ ਇੱਥੇ ਐਲ ਸੀ ਡੀ ਵੇਖ ਰਹੇ ਨੇ ਉਹ ਸਾਹਮਣੇ ਬੱਚੇ ਸਾਰੇ ਬੈਠੇ ਨੇ ਹਾਂ ਜੀ ਅਤੇ ਹੁਣ ਮੈਂ ਇਸ ਟਾਈਮ ਆਪਣੇ ਬੈੱਡ ਦੀ ਤਰਫ ਜਾ ਰਿਹਾ ਹਾਂ ਉੱਥੇ ਜਾ ਕੇ ਆਪਣੀ ਜੁੱਤੀ ਛੁੱਤੀ ਲਾਉਂਦੇ ਹਾਂ ਅਤੇ ਆਰਾਮ ਜ਼ਰਾ ਕਰਦੇ ਹਾਂ ਫਿਰ ਉਸ ਤੋਂ ਬਾਅਦ ਖਾਣਾ ਛਾਣਾ ਖਾਂਦੇ ਹਾਂ ਇੱਥੇ ਕਰੂਈ ਕੀਤੀ ਹੈ ਜ਼ਰਾ ਕੁ ਚਾਵਲ ਮੈਂ ਪੈ ਚੱਪਦਾ ਹਾਂ ਕੱਚੇ ਹਾਂ ਇਸ ਵਕਤ ਮੈਂ ਆਪਣੇ ਅੰਦਰ ਜਾ ਰਿਹਾ ਹਾਂ ਅੰਦਰ ਮੈਂ ਪਹੁੰਚ ਗਿਆ ਵਾਂ ਆ ਵੇਖੋ ਜੀ ਇਹ ਬੈੱਡਰੂਮ ਹੈ ਹਾਂ ਜੀ ਇਸ ਵਕਤ ਮੈਂ ਇੱਥੇ ਹੁਣ ਦੋ ਮਿੰਟ ਇੱਥੇ ਜ਼ਰਾ ਕੁ ਆਰਾਮ ਕਰੀਏ ਇੱਥੇ ਬਹੀਏ ਕਾਫੀ ਥੱਕ ਗਏ ਇਸ ਤੋਂ ਪਹਿਲੇ ਵੀ ਅਸੀਂ ਕਾਫੀ ਦੂਰ ਤੱਕ ਗਏ ਸਾਂ ਬਹਾਵਲਪੁਰ ਤੱਕ ਇਸ ਤੋਂ ਨੈਕਸਟ ਹੁਣ ਪ੍ਰੋਗਰਾਮ ਸਾਰਾ ਵਿਖਾਇਆ ਵੇ ਬਹਾਵਲਪੁਰ ਸ਼ਹਿਰ ਦਾ ਸਾਰਾ ਉੱਥੇ ਅਸੀਂ ਸ਼ਾਦੀ 'ਤੇ ਗਏ ਸਾਂ ਅਤੇ ਬਹੁਤ ਮਜ਼ਾ ਆਇਆ ਲੇਕਿਨ ਕਾਫੀ ਥੱਕੇ ਹਾਂ ਅੱਜ ਫਿਰ ਮੈਂ ਅਲੀਪੁਰ ਚੱਠੇ ਥੋੜ੍ਹਾ ਹੀ ਕੰਮ ਸੀ ਅਤੇ ਉੱਥੇ ਮੈਂ ਗਿਆ ਵਾਂ ਤੁਹਾਨੂੰ ਇਹ ਵਿਖਾਇਆ ਵੀ ਹੈ ਕਾਫੀ ਥੱਕ ਚੁੱਕੇ ਹਾਂ ਲੇਕਿਨ ਕੱਲ੍ਹ ਵੀ ਮਤਲਬ ਆਰਾਮ ਕੀਤਾ ਲੇਕਿਨ ਸਕੂਨ ਨਹੀਂ ਆਇਆ ਲੇਕਿਨ ਇਸ ਵਕਤ ਮੈਂ ਜਲਦੀ ਜਲਦੀ ਆ ਕੇ ਅੱਗੇ ਮੈਂ ਕਾਫੀ ਕੰਮ ਕੰਮ ਦੇਰ ਤੋਂ ਬਾਅਦ ਸੌਂਦਾ ਵਾਂ 10-11 ਵੱਜ ਜਾਂਦੇ ਨੇ ਲੇਕਿਨ ਅੱਜ ਨੀਂਦ ਇਸ ਵਕਤ ਹੀ ਆ ਗਈ ਕਾਫੀ ਥੱਕੇ ਹਾਂ ਹੁਣ ਮੈਂ ਇਸ ਵਕਤ ਆਪਣੀ ਜੁੱਤੀ ਛੁੱਤੀ ਲਾਹਣ ਲੱਗਾ ਇਹ ਜੁੱਤੀ ਲਾ ਕੇ ਲਾ ਕੇ ਅਤੇ ਇਸ ਵਕਤ ਜ਼ਰਾ ਕੁ ਓਏ ਆਰਾਮ ਕਰਨੇ ਹਾਂ ਇੱਥੇ ਹਾਂ ਜੀ ਓਏ ਇਸ ਵਕਤ ਆਰਾਮ ਸ਼ਾਮ ਕਰਨੇ ਹਾਂ ਬਹੁਤ ਥਕਾਵਟ ਹੋ ਚੁੱਕੀ ਹੈ ਹਾਂ ਜੀ ਕਾਫੀ ਥਕਾਵਟ ਹੋ ਚੁੱਕੀ ਹੈ ਹੁਣ ਮੈਂ ਇਸ ਟਾਈਮ ਯਾਰ ਮੇਰਾ ਦਿਲ ਹੈ ਜਲਦੀ ਜ਼ਰਾ ਕੁ ਲੰਮਿਆਂ ਪੈ ਜਾਈਏ ਹਾਂ ਜੀ ਸਾਡੇ ਅੱਜ ਦੇ ਇਸ ਵਲੋਗ ਨੂੰ ਲਾਈਕ ਵੀ ਕਰਨਾ ਹੈ ਸ਼ੇਅਰ ਵੀ ਕਰਨਾ ਹੈ ਕਮੈਂਟਸ ਵੀ ਕਰਨਾ ਹੈ ਅਤੇ ਜ਼ਬਰਦਸਤ ਜਿਹਾ ਮਤਲਬ ਇਹ ਕਮੈਂਟਸ ਦੇ ਵਿੱਚ ਲਿਖ ਕੇ ਦੱਸਣਾ ਕਿ ਸਾਡੀ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਜਾਂ ਨਹੀਂ ਆਉਂਦੀ ਅਤੇ ਅੱਜ ਦੀ ਇਸ ਤਰ੍ਹਾਂ ਦੀਆਂ ਅਸੀਂ ਕਾਫੀ ਮਤਲਬ ਮੁਖਤਲਿਫ ਸ਼ਹਿਰਾਂ 'ਚ ਵੀ ਮੈਂ ਜ਼ਿਆਦਾ ਮਤਲਬ ਆਪਣੇ ਮਾਲ ਡੰਗਰ ਦੀਆਂ ਵੀ ਦੇਸੀ ਵੀ ਵੀਡੀਓ ਜਾ ਕੇ ਆਪਣੀਆਂ ਖੇਤਾਂ ਦੀ ਵੀ ਬਣਾਈ ਦੀਆਂ ਨੇ ਲੇਕਿਨ ਅੱਜ ਦਾ ਸਾਡਾ ਇਹ ਮਤਲਬ ਇਹ ਮਿਕਸ ਇਹ ਵਲੋਗ ਬਣੇ ਆ ਸ਼ਹਿਰ ਦਾ ਵੀ ਅਤੇ ਆ ਕੇ ਘਰ ਦਾ ਵੀ ਹਾਂ ਜੀ ਅਤੇ ਆ ਤੁਹਾਡੇ ਸਭ ਗਾਇਜ਼ ਅੱਗੇ ਰਿਕੁਐਸਟ ਹੈ ਕਿ ਤੁਸੀਂ ਇਹ ਸਾਡਾ ਮਤਲਬ ਇਹ ਐਂਡ ਤੱਕ ਵਲੋਗ ਵੇਖੋ ਤੁਹਾਨੂੰ ਬਹੁਤ ਮਜ਼ਾ ਆਵੇਗਾ ਸਾਡੀਆਂ ਇਹਨਾਂ ਗੱਲਾਂ ਦਾ
ਅਸੀਂ ਇਹ ਪੰਜਾਬੀ 'ਚ ਠੋਸ ਤੁਹਾਡੇ ਨਾਲ ਇਹ ਗੱਲਾਂ ਕਰੀ ਦੀਆਂ ਨੇ ਜੀ। ਹਾਂਜੀ, ਲਾਈਕ ਸਬਸਕ੍ਰਾਈਬ ਅਤੇ ਕਮੈਂਟਸ ਅਤੇ ਬੈੱਲ ਵਾਲੀ ਘੰਟੀ। ਓਕੇ, ਖੁਦਾ ਹਾਫਿਜ਼।